ਖਾਲਸੇ ਦਾ ਜਾਹੋ ਜਲਾਲ ਦਾ ਪ੍ਰਤੀਕ ਹੋਲਾ ਮਹੱਲਾ। ਖਾਲਸੇ ਦੇ ਜਨਮ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹਰ ਸਾਲ ਦੀ ਤਰ੍ਹਾਂ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਆਪਕ ਪ੍ਰਬੰਧ ਪੂਰੇ ਕਰ ਲਏ ਗਏ ਹਨ। ਉੱਥੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਿਹਾ ਹੈ। ਹੋਲੇ ਮਹੱਲੇ ਦਾ ਇਹ ਤਿਉਹਾਰ 3 ਦਿਨਾਂ ਤੱਕ ਲਗਾਤਾਰ ਚੱਲਦਾ ਹੈ। ਸ਼ਰਧਾਲੂ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਘਰ ਵਿੱਚ ਨਤਮਸਤਕ ਹੋ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਹੁੰਚ ਰਹੀਆਂ ਹਨ। ਇਸ ਦੌਰਾਨ ਪੁਲਿਸ ਦੀ ਅਹਿਮ ਭੂਮਿਕਾ ਹੁੰਦੀ ਹੈ। ਪੁਲਿਸ ਵੱਲੋਂ ਟ੍ਰੈਫਿਕ ਨੂੰ ਠੀਕ ਤਰੀਕੇ ਨਾਲ ਚਲਾਉਣ ਲਈ ਡਾਇਵਰਜਨ ਪੁਆਇੰਟ ਬਣਾਏ ਗਏ ਹਨ, ਜਿਸ ਸੰਬੰਧ ਵਿੱਚ ਵੱਖ ਵੱਖ ਸਥਾਨਾਂ ਉੱਤੇ ਨਕਸ਼ੇ ਲਗਾ ਕੇ ਆਉਣ ਵਾਲੇ ਸ਼ਰਧਾਲੂਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਦੇ ਇਲਾਵਾ ਸ਼ਹਿਰ ਤੋਂ ਬਾਹਰੀ ਖੇਤਰ ਵਿੱਚ ਵੱਖ ਵੱਖ ਸਥਾਨਾਂ ਉੱਤੇ ਪਾਰਕਿੰਗ ਸਥਾਨ ਬਣਾਏ ਗਏ ਹਨ। ਲਗਭਗ 2500 ਦੇ ਕਰੀਬ ਪੁਲਿਸ ਮੁਲਾਜ਼ਮ 3 ਦਿਨ ਚੱਲਣ ਵਾਲੇ ਤਿਉਹਾਰ ਹੋਲਾ ਮੁਹੱਲਾ ਵਿੱਚ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਿੱਚ ਜੁਟੇ ਹੋਏ ਹਨ। ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੇ ਕੀਰਤਨ ਸਾਹਿਬ ਮਨਾਇਆ ਜਾ ਰਿਹਾ ਹੈ, ਉਸ ਲਈ ਪਬਲਿਕ ਨੂੰ ਅਤੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਹਾਂ ਅਤੇ ਉਹਨਾਂ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਹੁੰਮ ਹੁਮਾ ਕੇ ਇੱਥੇ ਇਸ ਮੇਲੇ ਦੇ ਵਿੱਚ ਆਉਣ, ਆਪਣੇ ਨਤਮਸਤਕ ਹੋਣ ਅਤੇ ਜਿੱਥੋਂ ਤੱਕ ਸਮੱਸਿਆ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸੁਚਾਰੂ ਢੰਗ ਨਾਲ ਜਿਹੜੀ ਸੰਗਤ ਇੱਥੇ ਆਵੇ ਅਤੇ ਆ ਕੇ ਆਪਣੇ ਮੱਥਾ ਟੇਕ ਕੇ ਜਾਵੇ ਅਤੇ ਉਸ ਦੇ ਵਿੱਚ ਸੰਬੰਧ ਵਿੱਚ ਜਿਹੜੀ ਅਸੀਂ ਹੈ ਨਾ ਸ਼ਟਲ ਬੱਸਾਂ ਜਿਹੜੀਆਂ ਸਾਡੇ ਵੱਲੋਂ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹਨ ਪ੍ਰਸ਼ਾਸਨ ਵੱਲੋਂ, ਉਹਦੇ 3 ਸਾਡੇ ਜਿਹੜੇ ਬੱਸ ਸਟੈਂਡ ਬਣਾਏ ਗਏ ਨੇ। ਇੱਕ ਹੈਗਾ ਜੀ ਪੁੱਡਾ ਪਾਰਕਿੰਗ ਝਿੰਜੜੀ ਰੂਪਨਗਰ ਰੋਡ ਤੋਂ, ਇੱਕ ਹੈਗਾ ਜੀ ਸਾਡਾ ਜਿਹੜੀ ਆ ਇੱਧਰੋਂ ਆਉਂਦੀ ਆ ਗੜਸ਼ੰਕਰ ਰੋਡ ਤੋਂ ਜਿਹੜੀ ਹੈਗੀ ਆ ਅਗੰਪਰ ਜਿਹੜੀ ਆ ਬੱਸ ਸਟੈਂਡ ਉੱਥੇ ਬਣਾਇਆ ਗਿਆ ਹੈ। ਤੀਸਰਾ ਜਿਹੜਾ ਸਾਡਾ ਹੈਗਾ ਜੀ ਉਹ ਜੁਰਨੰਗਲ ਰੋਡ 'ਤੇ ਹੈਗਾ ਸ਼ਿਵਾਲਿਕ ਸਕੂਲ ਹੈਗਾ, ਉੱਥੇ ਜਿਹੜਾ ਬਣਾਇਆ ਗਿਆ ਉਹ ਜਿਹੜਾ ਉੱਥੇ ਜਾ ਸੰਗਤ ਨੂੰ ਆਉਣ ਲਈ ਜਿਹੜੇ ਕਿਵੇਂ ਉਹਨਾਂ ਦੀਆਂ ਬੱਸਾਂ ਕਿਹੜੀਆਂ ਬੱਸਾਂ ਜਾਣ ਜਾਂ ਕਿ ਜਿਹੜੀਆਂ ਬੱਸਾਂ ਇੱਕ ਦੂਸਰੀਆਂ ਬੱਸਾਂ ਵਿੱਚ ਨਾ ਮਿਕਸ ਹੋਣ, ਇਸ ਦੇ ਲਈ ਪ੍ਰਸ਼ਾਸਨ ਵੱਲੋਂ ਅਲੱਗ ਅਲੱਗ ਜਿਹੜੇ ਕਲਰ ਦੇ ਕੇ ਅਤੇ ਉੱਥੇ ਉਹਦੇ ਵਿੱਚ ਲਿਖਿਆ ਵੀ ਗਿਆ ਵੀ ਅਗੰਪਰ ਜੋ ਅਗੰਪਰ ਤੋਂ ਜਿਹੜਾ ਆ ਰਿਹਾ ਹੈ ਉਹ ਟ੍ਰੈਫਿਕ ਆਏਗੀ, ਉਹ ਜਿਹੜੀਆਂ ਉੱਥੇ ਪਾਰਕਿੰਗ ਹੋਏਗੀ ਉਹ ਜਿਹੜੀਆਂ ਸ਼ਟਲ ਬੱਸਾਂ ਚੱਲਣਗੀਆਂ ਮਿੰਨੀ ਬੱਸਾਂ ਉਹਦੇ ਉਹਦੇ ਰਾਹੀਂ ਜਿਹੜੇ ਆਉਣਗੇ, ਬੱਸਾਂ 'ਤੇ ਵੀ ਇਹ ਸਟਿੱਕਰ ਲਗਾਏ ਜਾਣਗੇ ਅਤੇ ਬੱਸ ਸਟੈਂਡ 'ਤੇ ਵੀ ਇਸੇ ਰੰਗ ਦੇ ਲਗਾਏ ਜਾ ਰਹੇ ਹਨ, ਇਸੇ ਤਰ੍ਹਾਂ ਜਿੱਥੇ ਬੱਸ ਸਟੋਪ ਬਣਿਆ ਹੈਗਾ ਉੱਥੇ ਲਗਾਇਆ ਜਾ ਰਿਹਾ। ਸਾਡੇ ਪੰਜਾਬ ਦੇ ਡਿਸਟ੍ਰਿਕਟ ਸਾਰਿਆਂ ਨੂੰ ਅਸੀਂ ਇਹ ਦਿੱਤੇ ਆ ਸਰਕੂਲਰ ਆਰਡਰ ਕੀਤੇ ਆ ਵੀ ਸਾਰੇ ਟਰੈਕਟਰ ਟਰਾਲੀਆਂ 'ਤੇ ਸਾਰਿਆਂ ਨੂੰ ਅਵੇਅਰ ਕਰੋ ਅਤੇ ਕਿਸੇ ਕਿਸਮ ਦੇ ਕੋਈ ਜਿਹੜੀ ਟ੍ਰਿਪਾਂ ਜਿਹੜੇ ਲਾਇਸੈਂਸ ਜਿਹੜੇ ਆ ਲਾਇਸੈਂਸਰ ਆ ਜਿਹੜੇ ਪਟਾਕੇ ਪਾਉਂਦੇ ਆ ਜਾਂ ਗੱਡੀਆਂ 'ਤੇ ਡੈਕ ਲਾਉਂਦੇ ਡਬਲ ਡੈਕ ਜਿਹੜੀ ਆ ਡਬਲ ਡੈਕਰ ਗੱਡੀਆਂ ਆਉਂਦੀਆਂ ਸਾਰਿਆਂ ਨੂੰ ਇਨਫੋਰਮੇਸ਼ਨਾਂ ਗਈਆਂ ਹੋਈਆਂ ਅਤੇ ਸਾਰਿਆਂ ਨੂੰ ਅਵੇਅਰ ਕੀਤਾ ਹੋਇਆ ਟ੍ਰੈਫਿਕ ਡਿਪਾਰਟਮੈਂਟ ਰਾਹੀਂ ਜਾਂ ਸਾਰੇ ਪੁਲਿਸ ਸਟੇਸ਼ਨਾਂ ਰਾਹੀਂ ਤਾਂ ਜੋ ਕਿਸੇ ਕਿਸਮ ਦੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚੱਲ ਰਹੇ 3 ਦਿਨਾਂ ਦੇ ਹੋਲੇ ਮੁਹੱਲੇ ਦੇ ਤਿਉਹਾਰ ਮੌਕੇ ਸੰਗਤਾਂ ਵੱਧ ਚੜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਹੁੰਚ ਰਹੀਆਂ ਹਨ। ਸ਼੍ਰੀ ਅਨੰਦਪੁਰ ਸਾਹਿਬ ਤੋਂ ਪੱਤਰਕਾਰ ਅਮਨ ਭਾਮਰਾ ਦੀ ਰਿਪੋਰਟ।